राम राम करता सब जग फिरे, राम न पाया जाए। राम राम करता सब जग फिरे, राम न पाया जाए। अगम अगोचर अतवड़ा, अतुल न तुलया जाए। अगम अगोचर अतवड़ा, अतुल न तुलया जाए। राम राम करता सब जग फिरे, सब जग फिरे, राम न पाया जाए। कीमत कीने न पाया, सब जग फिरे, राम न पाया जाए। राम राम करता सब जग फिरे, राम न पाया जाए। गुरके शब्द पे दया, इन विद्वसया मनया। राम राम करता सब जग फिरे, राम न पाया जाए। राम राम करता सब जग फिरे, राम न पाया जाए। अगम अगोचर अतवड़ा, अतुल न तुलया जाए। राम राम करता सब जग फिरे, नानक आप अमेओ है। गुर कृपा तेरे समाए, राम राम करता सब जग फिरे, राम न पाया जाए। राम राम करता सब जग फिरे, राम न पाया जाए। राम न पाया जाए, राम न पाया जाए, राम न पाया जाए।
जग फिरे राम न पाया जाए। आप मिले या मिल रहे साहिब श्री गुरु ग्रंथ साहिब जी महाराज इस पवित्र शब्द विच उपदेश करते हैं, राम राम करता सब जग फिरे राम ना पाया जाए। संसार के लोग अपने अपने ढंग नाल कई नामां दे नाल उस परमात्मा नू याद करते हैं, पर फिर भी वह परमात्मा सब दे वस विच नहीं आता, सब नू वो मिलता नहीं। पर इहदा इह मतलब नहीं कि जिहड़े नाम जपते हैं उन्हां नू परमात्मा मिलता नहीं, सत्संगत मिलता है, पर उन्हां नू जिहड़े दिलों कहिंदे हन राम राम, जिहड़े दिलों कहिंदे हन खुदा खुदा, जिहड़े दिलों कहिंदे हन वाहिगुरु वाहिगुरु, उन्हां नू मिलदा है। ते जिहड़े केवल दिखावे वास्ते जपदे हन उन्हां नू ओह कदी नहीं मिलदा। सानू क्यों नहीं मिलदा? क्योंकि असीं दिखावे वास्ते जपदे हां, जबकि साहिब श्री गुरु ग्रंथ साहिब जी महाराज उपदेश करते हैं। आओ एक बारी पहला सारे रल के इन्हां पंक्तियां नूं पढ़िए। राम राम करता सब जग फिरे राम न पाया जाए। राम राम करता सब जग फिरे राम न पाया जाए। क्यों नहीं मिलता? ओ परमात्मा, ओ खुदा, ओ वाहेगुरु, ओ राम राम, जेड़ा एक है जिदे नाम कई सारा संसार उसनू जपदा है,
पर फिर भी सारियां दे वस विच नहीं, सारियां नूं मिलदा नहीं, क्यों नहीं मिलदा, आओ विचार करिए। कल मेरा नाम सार अखी तां मिटे नाक पकड़े ठगन को संसार। कल मैं राम नाम सार, साहिब श्री गुरु ग्रंथ साहिब जी महाराज उपदेश कर रहे हैं इस कलयुग विच केवल राम नाम दा आसरा है, राम नाम ने ही पार उतारा करना है। पर बहुत सारे लोग राम नाम दा आसरा लेके ही दुनिया नूं लुटदे हन, ठगियां करदे हन, आप ते झूठे हन, ते लोकां नूं भी रब दे नां ते लुटदे हन। किस तरह साहिब जी अगली पंक्ति विच उपदेश करदे हन, कल मैं राम नाम सार अखी तां मिटे नाक पकड़े ठगन को संसार। अखां बंद कर लेनियां, समाधियां ला लेनियां लोकां नूं ठगण वास्ते, ये दसन की कोशिश करनी कि असी बड़ा सिमरन करते, असी बड़े रब नूं पहुंची होए हैं। धार्मिक दुनिया विच ठगण दे ढंग भी बड़े निराले हैं लोकां दे। अजकल एक होर नवा काम शुरू होया, सड़कां दे किनारे मंदिर ते गुरुद्वारे बड़े बनन लग पए हैं। कोई धार्मिक स्थान होवे लोकां दे मनां विच श्रद्धा कुदरती तौर ते आ जांदी है, कोई इतिहासक स्थान होवे ओह चीज माड़ी नहीं। पर बहुत सारे लोकां ने सड़कां दे किनारे मंदिर गुरुद्वारे बनाने शुरू किए हैं, बिल्कुल रोड दे उत्ते। और जेड़ा बुआ होंदा गुरुद्वारे दा या मंदिर दा, वो भी बिल्कुल सड़क दे सामने, ताकि आंदे जांदे ट्रक ते बसां डीजल दा धुआं मंदिर गुरुद्वारे दे अंदर सुट दे जान, उड़े मिट्टी घटा वो भी सीधा गुरुद्वारे मंदिरां दे अंदर जांदा है। बनाण वाले केवल ये सोचते हैं कि जड़ा भी लंघे मत्था टेके ये कोई माड़ी गल नहीं, पर कईयां ने केवल पैसे कमाण दा ये धंधा बना लिया। जे तुहाडे मन विच श्रद्धा आई है तो मंदिर गुरुद्वारा थोड़ा पिछे करके बनाओ, घट्टो घट गड्डियां दा बसां ट्रकां दा धुआं ते अंदर ना जावे। सड़कां ते जो गड्डियां कारां लंघदियां हन ते मिट्टी घाटा भी उड़दा है, और वो सारा गुरुद्वारियां दे मंदिरां दे अंदर जांदा है। पर ये सारा काम पैसे कमाण वास्ते कुछ लोकां ने बनाना शुरू कर दिता है। कोई मूर्ति चुकदा है दरख्त दे थले रख दिंदा है, बेशक मिट्टी घाटा उत्ते पैंदा रवे, चिड़िया कबूतर कां उत्ते बैठे होन, बस ये भावना है कि जेड़ा मूर्ति देखे गुरुद्वारा देखे वो पैसा रख के मत्था टेके ते बाद विच असी सांभ लईए। ये भी एक ठगी करन दा नवा तरीका लोकां ने शुरू कीता है। राम नाम किस वास्ते जपना है, जपाना है, आप भी तरीए लोकी भी तर। पर कुछ लोकां ने धर्म नूं भी एक खेड बना लिया है कि किसे तरीके लोकां नूं लुटिया जावे, उन्हां दी भावना दे नाल खिलवाड़ कीता जाए, ते फिर इहो जे जिहड़े लोक हन उन्हां नूं किवें राम मिलेगा, किवें उन्हां नूं गुरु मिलेगा जिहड़े केवल लोकां नूं ठगण वास्ते धार्मिक स्थान बना रहे हन।
कल मैं राम नाम सा अखित मिटे नाक पकड़े ठगन को संसार। एक और आजकल नवा काम शुरू कीता है, जिथे मना विच सच्चा प्यार नहीं उथे बहुते दुकानदार या घरां विच भी देखे है असली जोत जगाण दा लोकां नूं हुण चार नहीं रहा। जेड़ा माता नूं मनदा उहने माता दी फोटो लाई है, जेड़ा राम नूं मनदा या गुरु साहिबां नूं मनदा है उह भी अजकल दुकानां घरां विच फोटोआं रखदे हन। ते हुण असली जोत बालण दी भी खेचल लोकी नहीं करदे। बिजली नाल चलण वाली अजकल जोत लैके आ गए, छोटा जिहा बल्ब या मोमबत्ती वर्गा बल्ब, जीरो वाट दा बल्ब ला छड़दे ने। ते ओ नकली जोत भी इहो जी कदी रोशनी उत्ते जांदी कदी थल्ले आंदी, बटन दबा छड़दे ने, बस नकली जोत जगी जा रही है। ते आप बैठे हन दुनिया नूं ठगण वास्ते, जिवें कोई न्याणा रोंदा होवे ते घर वाले खिडौना फड़ा छड़दे ने कि लै इक पासे बैठा तू खिडौने नाल खेडदा रह ते साडे काम च दखल ना दई असीं काम करदे रही। इस तरह लोकां ने भगती नूं भी एक मखौल समझ लिया, नकली जोत जगाओ बल्बां वाली, ओ पावे सारा दिन पावे सारी रात जगदी रहे। ते जिवें बच्चे नूं खिडौना देईदा इस तरह और नकली जोत जगा छड़दे ने बिजली दी कि लै भगवान ये लाइट हुण कदी उत्ते जा रही है कदी थल्ले आ रही है, तू देख के हुण खेडदा रह ते असीं जिहड़े हाँ हुण अपने काम करदे रहीए। ते कई दुकानां ते फोटो दे सामने 10 पैसे की धूप जगा छड़दे ने सवेरे ते फिर सारा दिन गाहकां दी चंगी छिल लांदे हन। काम कार करना है ते लाभ चाहिए, लाभ नूं इनकार नहीं, पर लाभ भी इक हद तक लालच माड़ा है। पर लोग धर्म दे कर्म ते करदे हन पर ये पता ही नहीं कि धर्म है की। कल में राम नाम सार अखित मिटे नाक पकड़े ठगन को संसार। कईयां ने घरां विच गीता या रामायण रखी है जिहड़े हिंदू धर्म नूं मनदे हन, गुरु घर नूं मनण वाले घरां विच प्रकाश करदे हन गुरु ग्रंथ साहिब जी दा, और इह भी देखदे हन कि जिन्हां ने घरां विच मंदिर बनाए हन या प्रकाश कीते हन सोहणे सोहणे पकवान मूर्तियां दे अगे रखदे हन मूर्तियां नूं भोग लवाउण वास्ते, चंगे चंगे रुमाले भी लोक चढ़ाते हन, पर बहुतियां नूं देखिआ कि बाहर आए किसी भिखारी नूं इक रोटी का टुकड़ा नहीं देना, पर मंदरां और गुरुद्वारों में जाके किन्नी किन्नी भेटा छड़ा देनी। जदके गुरु साहिब जी कहते हैं गरीब का मुंह गुरु की गोलक है, जिस भिखारी के कोलों मुंह मोड़ के जा रहे हो कि उहदे विच भगवान नहीं वसदा। किसी भुखे नूं ते रोटी नहीं देनी, पर धार्मिक स्थानां ते जाके लम्मे पै पै के लोग मथा टेकते हैं, फिर निंदिया चुगली भी करी जाते, दूसरों की बुरियाई भी करते, नफरत भी लोग करते हैं एक दूसरे नाल, दूसरों का हक भी खाई जाते हैं, दूसरे के सुख को देख के लोग सड़दे भी हैं ते नाले पाठ पूजा भी करी जाते हैं, फिर कहते हैं मन नहीं टिकता, मन नहीं जुड़ता, मन विच नाम नहीं वसदा। मन विच नाम किवें वसदा? किसे गरीब वल देख के मन विच दया नहीं,
निंदिया चुगली भी करी जा रहे हैं, पाठ पूजा भी करी जा रहे हैं, ते मन किवें जोड़े, क्योंकि धर्म नूं और नाम नूं ते समझिया ही नहीं। गुरु साहब जी कहते हैं, कर्म धर्म जुगत बहु करता, करने हार न जाने। लोग कर्म धर्म बड़ा करते, पर वो जड़ा करन हार है परमात्मा, उसनों जानते ही नहीं। हर कोई अपने अपने ढंग नाल तुरे है, पर परमात्मा की चाहता है ये बारे कोई सोचता ही नहीं। राम राम करता सब जग फिरे, राम न पाया जाए। राम राम करता सब जग फिरे, राम न पाया जाए। कल में राम नाम सार, अकिता मिटे नाक पकड़े ढगन को संसार। धर्म दे नाम ते लोग झूठे कर्म करते हैं, जिस तरह ना अपने धर्म को समझ सके ना दूसरे आने। अक्सर देख रहे हैं कोई भी है किसी भी धर्म को मानने वाला, अपने धार्मिक स्थान ते जाएगा ते बड़ी श्रद्धा नाल मथा टेकेगा, ते दूसरे नु आखेगा भी कि ए धार्मिक स्थान आन वाला है जिसनु वो मानता है, नमस्कार कर खलो के भी मथा टेकेगा। पर जद कोई दूसरे धर्म दा धार्मिक स्थान आवे ते लोग कोलो अनजान बन के लंघ जाते हैं, चंगी तरह देखते भी नहीं, इस तरह सोचते ने जिवे कोई ये पैड़ी जगह है, जिवे इतों कोई बीमारी लग जाएगी। जेड़ अपने धर्म नाल प्यार करता है, मुबारक है जिस ते ओर निश्चा रखता उस ते रखे। पर जे वो दूसरे धर्मां दे नाल नफरत करता है, दूसरे धर्म स्थाना वास्ते मन विच प्यार नहीं, ते समझो उसने जानिया ही नहीं कि धर्म की है। धर्म सब नाल प्यार करना सिखाता है, ये नहीं अपने धार्मिक स्थान ते जाके तुसी पूजा करो ते दूसरे धार्मिक स्थाना वाल देख के तुहाडे मन विच किरना आवे, ते समझो तुसी परमात्मा दे नाम नूं हाली जानिया ही नहीं। कर्म धर्म जुगत बहु करता, करने हार न जाने। कई लोगों ने देखे धार्मिक स्थाना ते लखां करोड़ा रुपए लगा के धार्मिक स्थान बनाए जाते हैं, जरूर बनाओ, पर जे कदी जेड़े लखां करोड़ा रुपए धार्मिक स्थाना ते लगाए जाते हैं ਉਹਨਾਂ ਦੇ ਨਾਲ ਗਰੀਬਾਂ ਨੂੰ ਘਰ ਬਣਾ ਕੇ ਦਿੱਤੇ ਜਾਣ, ਜਿਨ੍ਹਾਂ ਕੋਲ ਰਹਿਣ ਵਾਸਤੇ ਘਰ ਨੇ, ਜਿਨ੍ਹਾਂ ਦੇ ਸਿਰ ਤੇ ਛੱਤ ਨਹੀਂ, ਇੱਕ ਤੇ ਗਰੀਬੀ ਦੂਰ ਹੋਵੇ, ਇੱਕ ਕਿਸੇ ਨੂੰ ਰਹਿਣ ਵਾਸਤੇ ਘਰ ਮਿਲ ਜਾਵੇ, ਤੇ ਤੁਹਾਡਾ ਰੱਬ ਤੁਹਾਡੇ ਤੇ ਖੁਸ਼ ਹੋਵੇ। ਪਹਿਲਾਂ ਧਾਰਮਿਕ ਸਥਾਨ ਬਣਾਉਂਦੇ ਹਾਂ, ਫਿਰ ਢਾਹੁੰਦੇ ਹਾਂ, ਫਿਰ ਬਣਾਉਂਦੇ ਹਾਂ, ਹੋਰ ਵਧੀਆ ਬਣਾਉਣ ਵਾਸਤੇ ਹੋਰ ਪੈਸੇ ਲੈਂਦੇ ਹਾਂ, ਪਰ ਉਸੇ ਰੱਬ ਦੇ ਬਣਾਏ ਹੋਏ ਬੰਦੇ ਜਿਹੜੇ ਟੁੱਟੀਆਂ ਝੁੱਗੀਆਂ ਚੋਪੜੀਆਂ ਵਿੱਚ ਰਹਿੰਦੇ ਹਨ, ਜਾਂ ਸੜਕਾਂ 'ਤੇ ਰਾਤ ਨੂੰ ਸੌਂਦੇ ਹਨ, ਜਿਨ੍ਹਾਂ ਕੋਲ ਨਾ ਰਹਿਣ ਨੂੰ ਜਗ੍ਹਾ ਨਾ ਖਾਣ ਨੂੰ, ਉਹਨਾਂ ਦਾ ਭਲਾ ਨਹੀਂ ਕਰਦੇ। ਕਿੰਨਾ ਚੰਗਾ ਹੋਵੇ ਅਗਰ ਉਹਨਾਂ ਪੈਸਿਆਂ ਨਾਲ ਉਹਨਾਂ ਗਰੀਬਾਂ ਦਾ ਭਲਾ ਕੀਤਾ ਜਾਵੇ। ਉਹ ਪਰਮਾਤਮਾ ਕੇਵਲ ਧਾਰਮਿਕ ਸਥਾਨਾਂ 'ਤੇ ਨਹੀਂ, ਉਹ ਪਰਮਾਤਮਾ ਹਰ ਜਗ੍ਹਾ
और हर इंसान दे अंदर वसदा है। कर्म तर्म जुगत बहु करता करने हार न जाने। भगत नामदेव अवंडा नागनाथ दे मंदिर गए, पंडता ने देखिया कि शूदर आके बह गया, नामदेव नूं कुट के मंदिर विचों बाहर कढ दिता। नामदेव जी मंदिर दे पिछले पासे जाके बह गए, अखां बंद कर लिया, चौंकड़ा मार लिया, अपने रमैये अगे अरदास करन लगे, कहन लगे ऐ मेरे परमात्मा ऐ मेरे वाहिगुरु, इना पंडता ने मैनू नीवी जाता समझ के कुट के मंदिर विचों बाहर कढ दिता है, कि जे पंडित तेरे बनाए हैं ते मैं तेरा बनाया है। भगत जी कहन लगे हसत खेलत तेरे देहुरे आया, भगत करत नामा पकर उठाया, हीनड़ी जात मेरी जात मराया, छीपे के जन्म काहे को आया। जे मैं जादा छीपा नीवी जाता ते दे विच मेरा की दोष है। ओ पंडते समझदे सन असी उची जात दे, भगवान साढ़े ते खुश है, ए नीवी जात दा है इस ते भगवान किवें खुश हो सकदा है। पर ओ भुल गए कि भगवान ते हरेक दे हिरदे विच वसदा है, ते जिथे निम्रता उत्थे ही रब वसदा है। मंदिर दे पिछवाड़े बैठे कितने बैराग विच आके भगत नामदेव जी कहंदे हन सोध सोध कर मार उठायो, कहां करो बाप बीठला, है मेरे बाप है मेरे पिता है। इन्हां ने शूदर शूदर कह के मैनू मार के उठा के मंदिर विचों बाहर कढ दिता है, हुण तू दस मैं कित्थे जावां। अरदास कीती ते पत्थर दा मंदिर उस भगवान ने आप ही घुमा दिता पंडतां वल, मंदिर दी पिट हो गई और नामदेव जी दे वल मंदिर दा मुंह हो गया। और महाराष्ट्र दे विच ए मंदिर अज भी है उसे तरह घूमया होया, जिहड़ा अज भी याद करांदा है कि भगवान ने भगत बदले मंदिर घुमा दिता। हुण साध संगत इत्थे विचार करिए कि ओ भगवान हंकारियां ते खुश होंदा है कि निम्रता और प्यार करन वालियां ते खुश होंदा है। ओ भगवान उन्हां ते खुश होंदा है जिन्हां दे मनां विच प्यार है, जिन्हां दे मनां विच सच्ची भगती है, जेड़े केवल राम नाम पखंड दे तौर ते वरतदे ने उन्हां नूं ओह कदी नहीं मिलदा, ते जिन्हां दे रोम रोम विच राम वसे है ओ वाहिगुरु वसे है ओ ते उन्हां नूं मिलदा है। राम राम करता सब जग फिरे, राम न पाया जाए, राम राम करता सब जग फिरे, राम न पाया जाए। अगम अगोचर अत वड़ा सब जग फिरे, राम न पाया जाए, राम राम करता सब जग फिरे।
ਆਇਆ ਜਾਏ, ਰਾਮ ਨ ਪਾਇਆ ਜਾਏ, ਰਾਮ ਨ ਪਾਇਆ ਜਾਏ, ਰਾਮ ਰਾਮ ਕਰਤਾ ਸਭ ਜਗ ਫਿਰੇ, ਰਾਮ ਨ ਪਾਇਆ ਜਾਏ। ਰਾਮ ਨ ਪਾਇਆ ਜਾਏ, ਰਾਮ ਨ ਪਾਇਆ ਜਾਏ, ਰਾਮ ਨ ਪਾਇਆ ਸਭ ਜਗ ਫਿਰੇ, ਰਾਮ ਨ ਪਾਇਆ ਜਾਏ, ਰਾਮ ਰਾਮ ਕਰਤਾ ਸਭ ਜਗ ਫਿਰੇ, ਰਾਮ ਨ ਪਾਇਆ ਜਾਏ। ਅਗਮ ਅਗੋਚਰ ਅਤ ਵਡਾ, ਸਭ ਜਗ ਫਿਰੇ, ਰਾਮ ਨ ਪਾਇਆ ਜਾਏ, ਰਾਮ ਰਾਮ ਕਰਤਾ ਸਭ ਜਗ ਫਿਰੇ, ਰਾਮ ਨ ਪਾਇਆ ਜਾਏ। ਕਲਮੇ ਰਾਮ ਨਾਮ ਸਾਰ, ਅੱਖੀ ਤਾਂ ਮਿਟੇ ਨੱਕ ਪਕੜੇ ਖਗਨ ਕੋ ਸੰਸਾਰ। ਰਾਮ ਨਾਮ ਜਪਣਾ ਹੈ, ਉਸ ਪਰਮਾਤਮਾ ਦੇ ਨਾਮ ਨੂੰ ਜੇ ਜਪਣਾ ਹੈ ਪਿਆਰ ਨਾਲ ਸ਼ਰਧਾ ਨਾਲ, ਕਿਉਂਕਿ ਸਾਹਿਬ ਜੀ ਕਹਿੰਦੇ ਨੇ ਪਾਖੰਡ ਕੀਨੇ ਮੁਕਤ ਨਾ ਹੋਏ। ਪਾਖੰਡ ਕਰਨ ਦੇ ਨਾਲ ਕੁਝ ਨਹੀਂ ਮਿਲਣਾ, ਦੁਨੀਆਂ ਤੇ ਖੁਸ਼ ਹੋ ਸਕਦੀ ਹੈ ਪਰ ਪਰਮਾਤਮਾ ਨੇ। ਧੰਨ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦਾ ਰਹਿਤਨਾਮਿਆਂ ਦੇ ਵਿੱਚ ਇਹ ਫੁਰਮਾਨ ਹੈ ਕਿ ਜਿਹਦੇ ਮਨ ਵਿੱਚ ਦਇਆ ਕੋਈ ਨਹੀਂ, ਉਹ ਕਿਤਨਾ ਵੀ ਨਿਤਨੇਮੀ ਹੋਵੇ, ਕਿਤਨੇ ਵੀ ਉਹ ਪਾਠ ਪੂਜਾ ਜਾਂ ਧਰਮ ਦੇ ਕਰਮ ਕਰੇ, ਉਹ ਸਫਲ ਨਹੀਂ। ਰਹਿਤਨਾਮੇ ਵਿੱਚ ਧੰਨ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਇਸ ਤਰ੍ਹਾਂ ਫਰਮਾਉਂਦੇ ਹਨ, ਨਿਰਤਨ ਦੇਖ ਨਾ ਪਾਸ ਬਹਾਵੇ, ਸੋ ਤਨ ਖਾਇਆ ਮੂਲ ਕਹਾਵੇ। ਜਿਹੜਾ ਕਿਸੇ ਨਿਰਤਨ ਨੂੰ ਕਿਸੇ ਗਰੀਬ ਨੂੰ ਆਪਣੇ ਕੋਲ ਨਹੀਂ ਬਿਠਾਉਂਦਾ, ਕੇਵਲ ਇਸ ਵਾਸਤੇ ਕਿ ਇਹ ਗਰੀਬ ਹੈ, ਇਹਦੇ ਵੱਲ ਮੈਂ ਕਿਉਂ ਦੇਖਾਂ, ਇਹਨੂੰ ਕੋਲ ਕਿਉਂ ਬਿਠਾਵਾਂ, ਇਹਦੇ ਨਾਲ ਕਿਉਂ ਬੋਲਾਂ, ਇਹਦੇ ਕੋਲੋਂ ਕਿਹੜਾ ਮੈਨੂੰ ਕੁਝ ਮਿਲਣਾ। ਸਾਹਿਬ ਜੀ ਕਹਿੰਦੇ ਨੇ ਜਿਹੜਾ ਨਿਰਧਨ ਦੇ ਨਾਲ ਨਫ਼ਰਤ ਕਰਦਾ ਹੈ ਉਹ ਸਿੱਖ ਤਨਖਾਹੀ ਹੈ ਪਾਪ, ਉਹ ਸਜ਼ਾ ਦਾ ਹੱਕਦਾਰ ਹੈ। ਕਈ ਵਾਰੀ ਦੇਖਦੇ ਹਾਂ ਲੋਕ ਘਰਾਂ ਵਿੱਚ ਕੋਈ ਸਮਾਗਮ ਕਰਦੇ ਹਨ, ਪਾਠ ਪੂਜਾ ਕਰਵਾਉਂਦੇ ਹਨ, ਤੇ ਜਦ ਖਾਣੀ ਦਾ ਸਮਾਂ ਹੋਵੇ ਕਿ ਕਈ ਵਾਰੀ ਭਿਖਾਰੀ ਆ ਕੇ ਬਾਹਰ ਖੜੇ ਹੋ ਜਾਂਦੇ ਹਨ, ਭਿਖਾਰੀ ਜਿਹੜੇ ਹਨ ਬੂਹੇ ਕੋਲ ਖਲੋਤੇ ਪਿਆਸੀਆਂ ਔਰ ਭੁੱਖੀਆਂ ਨਿਗਾਹ ਨਾਲ ਦੇਖਦੇ ਹਨ ਕਿ ਇੱਥੋਂ ਕੁਝ ਖਾਣ ਨੂੰ ਸਾਨੂੰ ਮਿਲੇ, ਪਰ ਘਰ ਵਾਲੇ ਦਬਕੇ ਮਾਰ ਕੇ ਭਜਾ ਦਿੰਦੇ ਹਨ ਤੇ ਜਿਹੜੇ ਰੱਜੇ ਨੇ ਉਹਨਾਂ ਨੂੰ ਤੇ ਲੋਕ ਹੋਰ ਰਜਾਂਦੇ।
ਰੱਜਿਆ ਨੂੰ ਧੱਕੇ ਨਾਲ ਖਵਾਉਂਦੇ ਹਨ ਕਿ ਨਹੀਂ। ਥੋੜਾ ਜਿਹਾ ਹੋਰ ਖਾ, ਭਾਵੇਂ ਬਾਅਦ ਚ ਉਹਨੂੰ ਚੂਰਨ ਵੀ ਖਾਣਾ ਪਵੇ, ਪਰ ਜਿਹੜਾ ਭੁੱਖਾ ਉਹਨੂੰ ਬਚੀ ਹੋਈ ਝੂਠ ਵੀ ਲੋਕੀ ਦੇ ਕੇ ਰਾਜੀ ਨਹੀਂ। ਤੇ ਫਿਰ ਕਹਿੰਦੇ ਨੇ ਅਸੀਂ ਬੜੇ ਧਰਮੀ ਹਾਂ, ਬੜੀ ਪਾਠ ਪੂਜਾ ਕਰਦੇ ਹਾਂ, ਬੜੇ ਧਾਰਮਿਕ ਸਥਾਨਾਂ ਤੇ ਜਾਂਦੇ ਹਾਂ, ਪਰ ਸਾਧ ਸੰਗਤ ਜਿਹਦੇ ਮਨ ਵਿੱਚ ਦਇਆ ਕੋਈ ਨਹੀਂ, ਉਹਦਾ ਪਾਠ ਪੂਜਾ ਸਫਲ ਨਹੀਂ ਹੁੰਦਾ। ਕਿਉਂਕਿ ਗੁਰੂ ਸਾਹਿਬ ਜੀ ਕਹਿੰਦੇ ਹਨ ਜੀ ਦਇਆ ਪ੍ਰਵਾਨ। ਇੱਕ ਪਾਸੇ ਪਰਮਾਤਮਾ ਦਾ ਨਾਮ ਪੈ ਲੈਂਦੇ ਹੋ ਤੇ ਦੂਸਰੇ ਪਾਸੇ ਪਰਮਾਤਮਾ ਦੇ ਬਣਾਏ ਹੋਏ ਜੀਵਾਂ ਨਾਲ ਨਫ਼ਰਤ ਕਰਦੇ ਹੋ ਤੇ ਤੁਹਾਡੇ ਤੇ ਰੱਬ ਕਿਵੇਂ ਖੁਸ਼ ਹੋ। ਭਿਖਾਰੀ ਦੇਖਦੇ ਹਾਂ ਜਿਹਦੇ ਤਨ ਤੇ ਗੰਦੇ ਕੱਪੜੇ ਹਨ, ਜਿਹਦੇ ਸਿਰ ਦੇ ਵਾਲਾਂ ਵਿੱਚ ਵੀ ਮੈਲ, ਜਿਹਦੇ ਕੱਪੜੇ ਪਾਟੇ, ਪੈਰ ਨੰਗੇ, ਐਸੇ ਗੰਦੇ ਕੱਪੜੇ ਵਾਲੇ ਗੰਦੇ ਸਰੀਰ ਵਾਲੇ ਭਿਖਾਰੀ ਨੂੰ ਦੇਖ ਕੇ ਕਈ ਵਾਰੀ ਲੋਕ ਇਸ ਨਿਗਾਹ ਨਾਲ ਦੇਖਦੇ ਹਨ ਕਿ ਜਿਵੇਂ ਨਿਗਾਹਾਂ ਦੇ ਨਾਲ ਹੀ ਇਹਨੂੰ ਧਰਤੀ ਵਿੱਚ ਗੱਡ ਦੇਣਾ ਤੇ ਦੂਰ ਭਜਾਣਗੇ ਤੇ ਨਾਲੇ ਪਰਮਾਤਮਾ ਦਾ ਨਾਮ ਵੀ ਜਪੀ ਜਾਣਗੇ। ਇਹ ਧਰਮ ਦੇ ਕੰਮ ਤੇ ਲੋਕ ਕਰਦੇ ਨੇ ਪਰ ਧਰਮ ਨੂੰ ਜਾਣਦੇ ਨੇ। ਉਹ ਕਿਸੇ ਭਿਖਾਰੀ ਵੱਲ ਜੇ ਦੇਖਦੇ ਹੋ, ਉਹਦੇ ਗੰਦੇ ਕੱਪੜੇ ਹਨ, ਉਹਨੂੰ ਚੰਗੇ ਕੱਪੜੇ ਦੇ ਦਿਓ। ਕਿਸੇ ਭਿਖਾਰੀ ਦੇ ਲੋੜਵੰਦ ਦੇ ਪੈਰ ਨੰਗੇ ਹਨ ਤੇ ਪੈਰਾਂ ਵਿੱਚ ਉਹਦੇ ਜੁੱਤੀ ਪਾ ਦਿਓ। ਕੋਈ ਭੁੱਖਾ ਹੈ ਉਹਨੂੰ ਖਾਣ ਨੂੰ ਦਿਓ, ਸਰੀਰ ਦੇ ਮੈਲ ਹੈ ਉਸਨੂੰ ਇਸ਼ਨਾਨ ਕਰਾਓ। ਇਹ ਕੰਮ ਤੇ ਕਰਨਾ ਨਹੀਂ ਪਰ ਮਨ ਵਿੱਚ ਨਫ਼ਰਤ ਲੈ ਆਣੀ। ਤੇ ਫਿਰ ਕਹਿੰਦੇ ਹਾਂ ਜੀ ਤੀਰਥਾਂ ਤੇ ਵੀ ਗਏ, ਪੂਜਾ ਪਾਠ ਵੀ ਬੜੇ ਕੀਤੇ ਪਰ ਮਨ ਜੁੜਦਾ ਨਹੀਂ, ਮਨ ਵਿੱਚ ਨਾਮ ਨਹੀਂ ਵਸਦਾ। ਕਿਵੇਂ ਮਨ ਵਿੱਚ ਨਾਮ ਵਸੇ? ਮਨ ਵਿੱਚ ਦਇਆ ਤੇ ਹੈ ਹੀ ਕੋਈ ਨਹੀਂ ਰੱਬ ਦੇ ਬਣਾਏ ਜੀਆਂ ਤੇ। ਜੇ ਤੁਹਾਡੇ ਮਨ ਵਿੱਚ ਪਿਆਰ ਨਹੀਂ ਆਉਂਦਾ ਤੇ ਕੁਝ ਵੀ ਕਰੀ ਜਾਓ, ਉਹ ਪਰਵਾਹ ਨਹੀਂ। ਰਾਮ ਰਾਮ ਕਰਤਾ ਸਭ ਜਗ ਫਿਰੇ, ਤੇ ਰਾਮ ਨ ਪਾਇਆ ਜਾਏ। ਰਾਮ ਰਾਮ ਕਰਤਾ ਸਭ ਜਗ ਫਿਰੇ, ਤੇ ਰਾਮ ਨ ਪਾਇਆ ਜਾਏ। ਔਰ ਕਈ ਵਾਰੀ ਦੇਖਦੇ ਹਾਂ ਅੰਮ੍ਰਿਤ ਧਾਰੀ ਸਿੰਘ ਅੰਮ੍ਰਿਤ ਵੀ ਛਕੇ ਹੈ, ਬਾਣੀ ਵੀ ਪੂਰੀ ਨੇਮ ਨਾਲ ਪੜ੍ਹਦੇ ਹਨ, ਪਰ ਦੂਸਰਿਆਂ ਵੱਲ ਦੇਖ ਕੇ ਮਨ ਵਿੱਚ ਨਫ਼ਰਤ ਲੈ ਆਉਂਦੇ ਹਨ, ਜਦਕਿ ਗੁਰੂ ਸਾਹਿਬਾਂ ਦਾ ਹੁਕਮ ਹੈ ਆ ਕੇ ਆਵਤ ਸਿੰਘ ਜੋ ਪਾਵੇ ਵਾਹਿਗੁਰੂ ਕੀ ਫਤਿਹ ਬੁਲਾਵੇ। ਕੋਈ ਸਿੱਖ ਨੂੰ ਸਿੱਖ ਨਜ਼ਰ ਆਵੇ, ਸਿੰਘ ਨਜ਼ਰ ਆਵੇ ਤੇ ਫਤਿਹ ਬੁਲਾਵੇ, ਪਰ ਇੱਥੇ ਤੇ ਕਈ ਵਾਰੀ ਦੇਖਦੇ ਹਾਂ ਕੋਲੋਂ ਮੂੰਹ ਮੋੜ ਕੇ ਲੰਘ ਜਾਂਦੇ ਹਨ ਨਫ਼ਰਤ ਦੇ ਨਾਲ, ਤੇ ਫਿਰ ਅੰਮ੍ਰਿਤ ਛਕਣ ਦਾ ਗੁਰੂ ਦੇ ਅਖਵਾਣ ਦਾ ਲਾਭ ਕੀ ਹੋਇਆ ਜੇ ਮਨ ਵਿੱਚ ਦੁਬਦਾ ਹੈ, ਜੇ ਮਨ ਵਿੱਚ ਈਰਖਾ ਹੈ। ਕ੍ਰਿਸ਼ਨ ਜੀ ਮਹਾਰਾਜ ਦੁਰਯੋਧਨ ਦੇ ਕੋਲ ਨਹੀਂ ਰਹੇ, ਰਾਜਾ ਸੀ, ਮਹਾਰਾਜਾ ਸੀ, ਬੜਾ ਕੁਝ ਸੀ ਹੋਰ, ਪਰ ਕ੍ਰਿਸ਼ਨ ਜੀ ਮਹਾਰਾਜ ਬਿਦਰ ਦੇ ਘਰ ਗਏ, ਕਿਉਂਕਿ ਬਿਦਰ ਦੇ ਮਨ ਵਿੱਚ ਪਿਆਰ ਸੀ, ਗਰੀਬੀ ਸੀ। ਇਹਦਾ ਇਹ ਮਤਲਬ ਨਹੀਂ ਕਿ ਅਮੀਰ ਮਾੜੇ ਹੁੰਦੇ ਹਨ, ਮਾੜਾ ਉਹ ਜਿਹਦੇ ਮਨ ਵਿੱਚ ਪਿਆਰ ਨਹੀਂ, ਜਿਹਦੇ ਮਨ ਵਿੱਚ ਸ਼ਰਧਾ ਨਹੀਂ, ਜਿਸ ਨੂੰ ਮਾਇਆ ਦਾ ਹੰਕਾਰ ਹੈ, ਤੇ ਉਹ ਨਾਲੇ ਪਾਠ ਪੂਜਾ ਵੀ ਕਰੀ ਜਾਂਦਾ ਹੈ, ਉਹ ਪ੍ਰਵਾਨ ਨਹੀਂ। ਭਾਈ ਬੁੱਧੂ ਲਾਹੌਰ ਦਾ ਰਹਿਣ ਵਾਲਾ, ਇਹ ਇੱਟਾਂ ਦਾ ਆਵਾ ਲਾਂਦਾ ਸੀ, ਜਿਸ ਨੂੰ ਆਪਾਂ ਅੱਜ ਕੱਲ੍ਹ ਭੱਠਾ ਕਹਿੰਦੇ ਹਾਂ, ਜਿੱਥੇ ਇੱਟਾਂ ਪਕਾਈਆਂ ਜਾਂਦੀਆਂ ਹਨ। ਭਾਈ ਬੁੱਧੂ ਦਾ ਆਵਾ ਪੱਕਦਾ ਨਹੀਂ ਸੀ, ਇਸ ਨੇ ਧੰਨ ਗੁਰੂ ਅਰਜਨ ਦੇਵ ਜੀ ਮਹਾਰਾਜ ਨੂੰ ਬੇਨਤੀ ਕੀਤੀ, ਮਹਾਰਾਜ
ਸਾਡੇ ਭਾਗ ਜਾਗੇ ਜੋ ਆਪ ਜੀ ਲਾਹੌਰ ਆਏ ਹੋ ਸਾਡੇ ਗ੍ਰਹਿ ਵਿਖੇ ਚਰਨ ਪਾਓ ਤੇ ਗ੍ਰਹਿ ਨੂੰ ਪਵਿੱਤਰ ਕਰੋ। ਧੰਨ ਗੁਰੂ ਅਰਜਨ ਦੇਵ ਜੀ ਮਹਾਰਾਜ ਸਿੱਖਾਂ ਸੰਗਤਾਂ ਸਮੇਤ ਭਾਈ ਬੁੱਧੂ ਦੇ ਘਰ ਪਹੁੰਚੇ ਹਨ। ਭਾਈ ਬੁੱਧੂ ਨੇ ਬੜੀ ਸੇਵਾ ਕੀਤੀ। ਧੰਨ ਗੁਰੂ ਅਰਜਨ ਦੇਵ ਜੀ ਮਹਾਰਾਜ ਜਿਨ੍ਹਾਂ ਦੇ ਦਰਸ਼ਨ ਕਰਨ ਵਾਸਤੇ ਹਜ਼ਾਰਾਂ ਸੰਗਤਾਂ ਇਕੱਠੀਆਂ ਹੋਈਆਂ, ਸਤਿਗੁਰਾਂ ਦੇ ਬਚਨ ਸੁਣੇ, ਦਰਸ਼ਨ ਕੀਤੇ। ਹੁਣ ਲੰਗਰ ਦਾ ਵੇਲਾ ਹੋਇਆ। ਸੰਗਤ ਜਿਹੜੀ ਹੈ ਲੰਗਰ ਛਕਣ ਵਾਸਤੇ ਤਿਆਰ ਹੋਈ। ਪੰਗਤਾਂ ਲੱਗ ਗਈਆਂ, ਸੇਵਾ ਕਰਨ ਵਾਲੇ ਸਿੱਖ ਸੇਵਾ ਵਾਸਤੇ ਉੱਠੇ। ਭਾਈ ਬੁੱਧੂ ਨੇ ਘਰ ਦਾ ਬਾਹਰਲਾ ਬੂਹਾ ਬੰਦ ਕਰਵਾ ਦਿੱਤਾ, ਨਾਲ ਇੱਕ ਬੰਦਾ ਖੜਾ ਕਰ ਦਿੱਤਾ ਕਿ ਹੁਣ ਕਿਸੇ ਨੂੰ ਅੰਦਰ ਨਹੀਂ ਆਣ ਦੇਣਾ, ਕਿਉਂਕਿ ਸੰਗਤਾਂ ਨੇ ਔਰ ਗੁਰੂ ਸਾਹਿਬਾਂ ਨੇ ਪ੍ਰਸ਼ਾਦਾ ਛਕਣਾ। ਇਧਰ ਲੰਗਰ ਸ਼ੁਰੂ ਹੋਇਆ ਤੇ ਦੂਸਰੇ ਪਾਸੇ ਗੁਰੂ ਦਾ ਬਖਸ਼ਿਆ ਭਾਈ ਕਮਲੀਆ ਬੜਾ ਸਿਮਰਨ ਕਰਦਾ ਹੈ। ਇਹ ਭਾਈ ਬੁੱਧੂ ਦੇ ਘਰ ਦੇ ਬਾਹਰ ਆ ਪਹੁੰਚਿਆ ਤੇ ਜਿਹੜਾ ਬੰਦਾ ਬੂਹੇ ਕੋਲ ਖਲੋਤਾ ਸੀ ਉਸਨੂੰ ਭਾਈ ਸਾਹਿਬ ਕਹਿਣ ਲੱਗੇ, ਮੈਨੂੰ ਭੁੱਖ ਲੱਗੀ ਹੈ, ਮੈਂ ਲੰਗਰ ਛਕਣਾ ਹੈ, ਗੁਰੂ ਸਾਹਿਬਾਂ ਦੇ ਦਰਸ਼ਨ ਕਰਨੇ ਹਨ, ਬੂਹਾ ਖੋਲ ਦੇ, ਮੈਨੂੰ ਅੰਦਰ ਜਾਣ ਦੇ। ਪਰ ਉਸ ਬੰਦੇ ਨੇ ਕਿਹਾ, ਪਹਿਰੇਦਾਰ ਨੇ ਕਿਹਾ, ਤੂੰ ਅੰਦਰ ਨਹੀਂ ਜਾ ਸਕਦਾ। ਭਾਈ ਕਮਲੀਆ ਕਹਿਣ ਲੱਗਾ, ਭਾਈ ਮੈਨੂੰ ਬੜੀ ਭੁੱਖ ਲੱਗੀ ਹੈ, ਮੈਨੂੰ ਅੰਦਰ ਜਾਣ ਦੇ। ਪਰ ਪਹਿਰੇਦਾਰ ਨੇ ਕਿਹਾ, ਮੈਂ ਤੈਨੂੰ ਅੰਦਰ ਨਹੀਂ ਜਾਣ ਦੇਣਾ। ਭਾਈ ਕਮਲੀਆ ਜੀ ਬਾਹਰ ਹੀ ਬੈਠ ਗਏ, ਅੰਦਰ ਲੰਗਰ ਵਰਤ ਰਿਹਾ। ਸੰਗਤਾਂ ਨੇ ਔਰ ਗੁਰੂ ਸਾਹਿਬਾਂ ਨੇ ਲੰਗਰ ਛਕ ਲਿਆ। ਹੁਣ ਭਾਈ ਬੁੱਧੂ ਨੇ ਹੱਥ ਜੋੜੇ, ਗੁਰੂ ਸਾਹਿਬਾਂ ਨੂੰ ਕਹਿਣ ਲੱਗਾ, ਮਹਾਰਾਜ ਅਸੀਸ ਦਿਓ ਕਿ ਮੇਰਾ ਆਵਾ ਪੱਕ ਜਾਵੇ। ਅਰਦਾਸੀ ਸਿੰਘ ਨੇ ਅਰਦਾਸ ਕੀਤੀ ਕਿ ਸੱਚੇ ਪਿਤਾ, ਬੁੱਧੂ ਦਾ ਆਵਾ ਪੱਕ ਜਾਵੇ। ਤੇ ਭਾਈ ਕਮਲੀਆ ਜੀ ਜਿਹੜੇ ਬਾਹਰ ਬੈਠੇ ਸਨ ਉਹਨਾਂ ਦੇ ਕੰਨਾਂ ਵਿੱਚ ਇਹ ਆਵਾਜ਼ ਪਈ ਅਰਦਾਸੀ ਸਿੰਘ ਦੀ ਕਿ ਬੁੱਧੂ ਦਾ ਆਵਾ ਪੱਕ ਜਾਵੇ। ਤੇ ਭਾਈ ਕਮਲੀਆ ਬਾਹਰੋਂ ਕਹਿੰਦੇ ਨੇ, ਬੁੱਧੂ ਦਾ ਆਵਾ ਕੱਚਾ ਰਵੇ। ਆਖੋ ਸਤਨਾਮ ਸ੍ਰੀ ਵਾਹਿਗੁਰੂ। ਭਾਈ ਬੁੱਧੂ ਆਵਾਜ਼ ਸੁਣ ਕੇ ਬੜਾ ਹੈਰਾਨ ਹੋਇਆ, ਇਹ ਕੌਣ ਹੈ ਜਿਹੜਾ ਕਹਿ ਰਿਹਾ ਕਿ ਬੁੱਧੂ ਦਾ ਆਵਾ ਕੱਚਾ ਰਵੇ। ਅਰਦਾਸੀ ਨੇ ਫਿਰ ਦੁਬਾਰਾ ਅਰਦਾਸ ਕੀਤੀ ਕਿ ਬੁੱਧੂ ਦਾ ਆਵਾ ਪੱਕ ਜਾਵੇ। ਭਾਈ ਕਮਲੀਆ ਫਿਰ ਬਾਹਰੋਂ ਕਹਿੰਦਾ, ਬੁੱਧੂ ਦਾ ਆਵਾ ਕੱਚਾ ਰਵੇ। ਅਰਦਾਸੀ ਸਿੱਖ ਨੇ ਫਿਰ ਤੀਸਰੀ ਵਾਰੀ ਫਿਰ ਅਰਦਾਸ ਕੀਤੀ, ਬੁੱਧੂ ਦਾ ਆਵਾ ਪੱਕ ਜਾਵੇ। ਤੇ ਭਾਈ ਕਮਲੀਆ ਜੀ ਫਿਰ ਬਾਹਰੋਂ ਜ਼ੋਰ ਨਾਲ ਕਹਿੰਦੇ ਨੇ, ਬੁੱਧੂ ਦਾ ਆਵਾ ਕੱਚਾ ਰਵੇ। ਇਹ ਸੁਣ ਕੇ ਭਾਈ ਬੁੱਧੂ ਨੇ ਧੰਨ ਗੁਰੂ ਅਰਜਨ ਦੇਵ ਜੀ ਮਹਾਰਾਜ ਵੱਲ ਤੱਕਿਆ, ਜਿਹੜੇ ਮੁਸਕਰਾ ਰਹੇ ਹਨ, ਕਿਉਂਕਿ ਸਾਰੀ ਖੇਡ ਨੂੰ ਸਾਹਿਬ ਜੀ ਜਾਣਦੇ ਹਨ। ਤੇ ਭਾਈ ਬੁੱਧੂ ਹੱਥ ਜੋੜ ਕੇ ਕਹਿਣ ਲੱਗਾ, ਮਹਾਰਾਜ ਇਹ ਕੌਣ ਹੈ ਜਿਹੜਾ ਅਰਦਾਸ ਵਿੱਚ ਵਿਘਨ ਪਾ ਰਿਹਾ ਹੈ ਕਿ ਬੁੱਧੂ ਦਾ ਆਵਾ ਕੱਚਾ ਰਹੇ। ਆਓ ਇੱਕ ਵਾਰੀ ਸਾਰੇ ਜਪੀਏ, ਰਾਮ ਰਾਮ ਕਰਤਾ ਸਭ ਜਗ ਫਿਰੇ, ਰਾਮ ਨ ਪਾਇਆ ਜਾਏ। ਰਾਮ ਰਾਮ ਕਰਤਾ
ਸਭ ਜਗ ਪਿਰੇ ਰਾਮ ਨ ਪਾਇਆ ਜਾਏ ਅਗਮ ਅਗੋਚਰ ਅਤ ਵਡਾ ਅਤੁਲ ਨ ਤੁਲਿਆ ਜਾਏ ਰਾਮ ਰਾਮ ਕਰਤਾ ਸਭ ਜਗ ਪਿਰੇ ਰਾਮ ਨ ਪਾਇਆ ਭਾਈ ਬੁੱਧੂ ਧੰਨ ਗੁਰੂ ਅਰਜਨ ਦੇਵ ਜੀ ਮਹਾਰਾਜ ਨੂੰ ਬੇਨਤੀ ਕਰਦਾ ਮਹਾਰਾਜ ਇਹ ਕੌਣ ਹੈ ਜਿਹੜਾ ਅਰਦਾਸ ਵਿੱਚ ਵਿਘਨ ਪਿਆ ਪਾਉਂਦਾ ਹੈ ਕਿ ਬੁੱਧੂ ਦਾ ਆਵਾ ਕੱਚਾ ਰਹੇ ਅੰਤਰਯਾਮੀ ਮੇਰੇ ਰਾਮ ਜੀ ਤੂੰ ਪ੍ਰਭ ਅੰਤਰਯਾਮੀ ਧੰਨ ਗੁਰੂ ਅਰਜਨ ਦੇਵ ਜੀ ਮਹਾਰਾਜ ਮੁਸਕਰਾਏ ਤੇ ਮੁਸਕਰਾ ਕੇ ਕਹਿਣ ਲੱਗੇ ਭਾਈ ਬੁੱਧੂ ਤੂੰ ਸੇਵਾ ਤੇ ਕਰ ਰਿਹਾ ਪਰ ਤੂੰ ਹਾਲੀ ਚੰਗੀ ਤਰ੍ਹਾਂ ਇਹ ਜਾਣਿਆ ਨਹੀਂ ਕਿ ਸੇਵਾ ਕਿਵੇਂ ਕਰੀਦੀ ਹੈ ਉਹ ਗੁਰੂ ਨਾਨਕ ਦੇ ਨਾਮ ਤੇ ਲੰਗਰ ਲਾ ਰਿਹਾ ਗੁਰੂ ਨਾਨਕ ਦੇ ਨਾਮ ਤੇ ਸੇਵਾ ਕਰ ਰਿਹਾ ਪਰ ਨਾਲੇ ਬੂਹਾ ਬੰਦ ਕਰ ਦਿੱਤਾ ਕਿ ਹੁਣ ਕੋਈ ਆਵੇ ਨਾ ਜੇ ਗੁਰੂ ਨਾਨਕ ਦੇ ਨਾਮ ਤੇ ਤੂੰ ਲੰਗਰ ਲਾਇਆ ਹੈ ਸੇਵਾ ਕਰ ਰਿਹਾ ਹੈ ਤੇ ਫਿਰ ਬੂਹਾ ਕਿਉਂ ਬੰਦ ਕੀਤਾ ਹੀ ਗੁਰੂ ਨਾਨਕ ਦੇ ਨਾਮ ਤੇ ਬੂਹੇ ਖੁੱਲੇ ਰਹਿੰਦੇ ਹਨ ਬੂਹੇ ਬੰਦ ਨਹੀਂ ਹੁੰਦੇ ਜਿਸ ਘਰੋਂ ਭਿਖਾਰੀ ਭੁੱਖਾ ਚਲਾ ਜਾਵੇ ਉਹ ਘਰ ਨਹੀਂ ਪੋਤਾਂ ਦਾ ਡੇਰਾ ਹੈ ਜਿਸ ਘਰ ਕੋਈ ਖਾਣ ਵਾਲਾ ਨਾ ਆਵੇ ਸਿਆਣੇ ਕਹਿੰਦੇ ਨੇ ਇਹ ਘਰ ਉਜੜਿਆ ਹੈ ਜਿਸ ਘਰ ਲੋਹ ਤਪਦੀ ਰਵੇ ਉਸ ਘਰ ਰੱਬ ਦੀਆਂ ਰਹਿਮਤਾਂ ਹੁੰਦੀਆਂ ਹਨ ਭਾਈ ਬੁੱਧੂ ਬਾਹਰ ਬੈਠਾ ਭਾਈ ਕਮਲੀਆ ਗੁਰੂ ਨਾਨਕ ਦਾ ਬਖਸ਼ਿਆ ਹੋਇਆ ਸੇਵਾ ਸਿਮਰਨ ਕਰਨ ਵਾਲਾ ਉਹਦੀ ਆਤਮਾ ਕਲਪਦੀ ਪਈ ਉਹ ਭੁੱਖਾ ਹੈ ਲੰਗਰ ਲਾਇਆ ਤੂੰ ਗੁਰੂ ਨਾਨਕ ਦੇ ਨਾਮ ਤੇ ਪਰ ਬੂਹਾ ਬੰਦ ਕਰ ਦਿੱਤਾ ਜਾ ਭਾਈ ਕਮਲੀਏ ਨੂੰ ਬੁਲਾ ਕੇ ਲਿਆ ਜੇ ਭਾਈ ਕਮਲੀਆ ਕਹਿ ਦੇਵੇ ਤੇਰਾ ਆਵਾ ਪੱਕ ਜਾਵੇ ਤੇ ਤੇਰਾ ਆਵਾ ਹੁਣ ਤਾਂ ਹੀ ਪੱਕੇਗਾ ਕਿਉਂਕਿ ਸਾਧ ਸੰਗਤ ਭਗਤਾਂ ਵਿੱਚ ਇਤਨਾ ਜ਼ੋਰ ਹੈ ਕਿ ਉਹ ਰੱਬ ਕੋਲੋਂ ਜੋ ਚਾਹਣ ਕਰਵਾ ਲੈਂਦੇ ਹਨ ਸਾਹਿਬ ਜੀ ਕਹਿੰਦੇ ਹਨ ਮੇਰੀ ਬਾਂਦੀ ਭਗਤ ਛੁਡਾਵੇ ਬਾਂਦੇ ਭਗਤ ਨਾ ਛੋਟੇ ਮੋਹੇ ਰੱਬ ਵੀ ਕਹਿੰਦਾ ਜੋ ਮੈਂ ਆਖਾਂ ਉਹ ਭਗਤ ਤੇ ਮੋੜ ਸਕਦੇ ਹਨ ਪਰ ਜੋ ਭਗਤ ਕਹਿ ਦੇ ਉਹ ਮੈਂ ਨਹੀਂ ਮੋੜ ਸਕਦਾ ਮੇਰੇ ਪਾਏ ਬੰਧਨ ਭਗਤ ਕੱਟ ਲੈਂਦੇ ਨੇ ਨਾਮ ਜਪ ਕੇ ਪਰ ਭਗਤਾਂ ਦੇ ਬੰਧਨ ਤੋਂ ਮੈਂ ਨਹੀਂ ਛੁੱਟ ਸਕਦਾ ਜਾ ਭਾਈ ਬੁੱਧੂ ਭਾਈ ਕਮਲੀਆ ਨੂੰ ਲੈ ਕੇ ਆਏ ਭਾਈ ਬੁੱਧੂ ਗਏ ਬੂਹਾ ਖੁਲਵਾਇਆ ਭਾਈ ਕਮਲੀਆ ਜੀ ਬਾਹਰ ਬੈਠੇ ਹਨ ਭਾਈ ਬੁੱਧੂ ਨੇ ਹੱਥ ਜੋੜ ਕੇ ਕਿਹਾ ਭਾਈ ਕਮਲਿਆ ਜੀ ਆਓ ਅੰਦਰ ਲੰਘ ਆਓ ਮੈਨੂੰ ਖਿਮਾ ਕਰੋ ਭਾਈ ਕਮਲਿਆ ਜੀ ਅੰਦਰ ਆਏ ਧੰਨ ਗੁਰੂ ਅਰਜਨ ਦੇਵ ਜੀ ਮਹਾਰਾਜ ਦੇ ਦਰਸ਼ਨ ਕੀਤੇ ਚਰਨਾਂ ਤੇ ਮੱਥਾ ਟੇਕਿਆ ਅੱਖਾਂ ਵਿੱਚ ਅੱਥਰੂ ਆ ਗਏ ਭਾਈ ਕਮਲਿਆ ਜੀ ਕਹਿਣ ਲੱਗੇ ਦਾਤਾ ਤੇਰੇ ਦਰਸ਼ਨਾਂ ਦਾ ਪਿਆਸਾ ਸਾ ਅੱਖਾਂ ਦੀ ਭੁੱਖ ਤੇ ਮਿਟ ਗਈ ਹੁਣ ਭੁੱਖ ਵੀ ਲੱਗੀ ਹੈ ਭਾਈ ਬੁੱਧੂ ਲੰਗਰ ਲੈ ਕੇ ਆਏ ਭਾਈ ਕਮਲੀਆ ਜੀ ਨੇ ਪ੍ਰਸ਼ਾਦਾ ਛਕਿਆ ਤੇ ਭਾਈ ਬੁੱਧੂ ਕਹਿਣ ਲੱਗਾ ਭਾਈ ਕਮਲੀਆ ਜੀ ਅਰਦਾਸ ਕਰੋ ਮੇਰਾ ਆਵਾ ਪੱਕ ਜਾਵੇ
ਭਾਈ ਕਮਲੀਆ ਕਹਿਣ ਲੱਗਾ, ਭਾਈ ਬੁੱਧੂ ਜਿਹੜਾ ਬਚਨ ਹੋ ਗਿਆ ਉਹ ਹੋ ਗਿਆ, ਤੇਰਾ ਆਵਾ ਕੱਚਾ ਹੀ ਰਹੇਗਾ। ਭਾਈ ਬੁੱਧੂ ਧੰਨ ਗੁਰੂ ਅਰਜਨ ਦੇਵ ਜੀ ਮਹਾਰਾਜ ਦੇ ਅੱਗੇ ਹੱਥ ਜੋੜ ਕੇ ਕਹਿਣ ਲੱਗੇ, ਦਾਤਾ ਕਿ ਮੇਰਾ ਆਵਾ ਕੱਚਾ ਰਹੇਗਾ। ਇੱਕ ਪਾਸੇ ਤੁਸੀਂ ਹੋ ਗੁਰੂ, ਇੱਕ ਪਾਸੇ ਤੁਹਾਡਾ ਸਿੱਖ ਹੈ, ਕਿ ਸਿੱਖ ਦਾ ਕਿਹਾ ਹੋਵੇਗਾ ਗੁਰੂ ਦਾ ਕਿਹਾ ਨਹੀਂ ਹੋਵੇਗਾ। ਸਾਧ ਸੰਗਤ ਗੁਰੂ ਸਿੱਖ ਦੇ ਬਚਨ ਦੀ ਲਾਜ ਰੱਖਦਾ, ਭਗਵਾਨ ਭਗਤ ਦੇ ਬਚਨ ਦੀ ਲਾਜ ਰੱਖਦਾ। ਗੁਰੂ ਅਰਜਨ ਦੇਵ ਜੀ ਮਹਾਰਾਜ ਕਹਿਣ ਲੱਗੇ, ਭਾਈ ਬੁੱਧੂ ਮੈਂ ਸਿੱਖ ਦਾ ਬਚਨ ਕਦੀ ਨਹੀਂ ਮੋੜ ਸਕਦਾ, ਪਰ ਸਿੱਖ ਉਹ ਜਿਹਦਾ ਰੋਮ ਰੋਮ ਸਿਮਰਨ ਕਰਦਾ, ਗੁਰਮੁਖ ਰੋਮ ਰੋਮ ਹਰ ਧਿਆਵੈ, ਇਹਦਾ ਰੋਮ ਰੋਮ ਸਿਮਰਨ ਕਰਦਾ, ਇਹਦਾ ਕਿਹਾ ਮੈਂ ਨਹੀਂ ਮੋੜ ਸਕਦਾ। ਭਾਈ ਬੁੱਧੂ ਆਵਾ ਤੇ ਤੇਰਾ ਕੱਚਾ ਹੀ ਰਹੇਗਾ, ਪਰ ਹਾਂ ਜਾ ਤੇਰੀਆਂ ਕੱਚੀਆਂ ਇੱਟਾਂ ਪੱਕੇ ਦੇ ਭਾ ਜ਼ਰੂਰ ਵਿਕ ਜਾਣਗੀਆਂ। ਤੇ ਇਤਿਹਾਸ ਵਿੱਚ ਲਿਖਿਆ ਉਹਨਾਂ ਦਿਨਾਂ ਵਿੱਚ ਬਰਸਾਤ ਬਹੁਤ ਹੋਈ, ਭਾਈ ਬੁੱਧੂ ਦਾ ਜਿਹੜਾ ਆਵਾ ਸੀ ਰਿਹਾ ਕੱਚਾ ਹੀ, ਪਰ ਕੱਚੀਆਂ ਇੱਟਾਂ ਜਿਹੜੀਆਂ ਸਨ ਪੱਕੇ ਦੇ ਭਾ ਵਿਕ ਗਈਆਂ, ਉਹਦਾ ਨੁਕਸਾਨ ਜਿਹੜਾ ਸੀ ਉਹ ਪੂਰਾ ਹੋ ਗਿਆ। ਇੱਥੋਂ ਸਾਨੂੰ ਸਿੱਖਿਆ ਮਿਲਦੀ ਹੈ, ਅਸੀਂ ਲੰਗਰ ਲਗਵਾਉਂਦੇ ਹਾਂ, ਘਰਾਂ ਵਿੱਚ ਧਾਰਮਿਕ ਸਮਾਗਮ ਕਰਦੇ ਹਾਂ, ਜਿਨ੍ਹਾਂ ਨੂੰ ਸੱਦਾ ਦਿੱਤਾ ਉਹਨਾਂ ਨੂੰ ਪਹਿਲਾਂ ਖਵਾਉਂਦੇ ਹਾਂ, ਪਰ ਜਿਹੜਾ ਕੋਈ ਬਾਹਰ ਲੋੜਵੰਦ, ਕੋਈ ਭਿਖਾਰੀ, ਕੋਈ ਭੁੱਖਾ ਖਲੋਤਾ ਹੈ, ਉਹਦੇ ਵੱਲ ਅਸੀਂ ਧਿਆਨ ਨਹੀਂ ਦਿੰਦੇ। ਹਰ ਪਾਸੋਂ ਵਿਹਲੇ ਹੋ ਕੇ ਫੇਰ ਹੀ ਕੁਝ ਦਿੰਦੇ ਹਾਂ, ਪਰ ਚਾਹੀਦਾ ਇਹ ਹੈ ਜਿਹੜਾ ਬਾਹਰ ਭਿਖਾਰੀ ਕੋਈ ਭੁੱਖਾ ਖਲੋਤਾ ਹੈ, ਪਹਿਲਾਂ ਉਸਨੂੰ ਖਵਾਓ, ਪਹਿਲਾਂ ਉਸਨੂੰ ਤ੍ਰਿਪਤ ਕਰੋ। ਰੱਜਿਆਂ ਨੂੰ ਤੇ ਰਜਾਈ ਜਾਂਦੇ ਹਾਂ, ਪਰ ਭੁੱਖਿਆਂ ਵੱਲੋਂ ਮੂੰਹ ਮੋੜ ਲੈਂਦੇ ਹਾਂ। ਕੀ ਪਤਾ ਹੈ ਜਿਹੜਾ ਬਾਹਰ ਸਾਡੇ ਦੁਆਰੇ ਤੇ ਖਲੋਤਾ ਹੈ ਉਹ ਰੱਬ ਨਾਲ ਕਿੰਨਾ ਕੁ ਜੁੜਿਆ। ਭਾਈ ਬੁੱਧੂ ਨੇ ਭਾਈ ਕਮਲੀਆ ਨੂੰ ਪਹਿਚਾਣਿਆ ਨਹੀਂ, ਪਰ ਉਹ ਭਾਈ ਕਮਲੀਆ ਤੇ ਗੁਰੂ ਨਾਨਕ ਦੇ ਚਰਨਾਂ ਨਾਲ ਜੁੜਿਆ ਸੀ, ਤੇ ਜਿਹਦਾ ਕਿਹਾ ਗੁਰੂ ਅਰਜਨ ਦੇਵ ਜੀ ਮਹਾਰਾਜ ਵੀ ਮੋੜ ਨਾ ਸਕੇ। ਰਾਮ ਰਾਮ ਕਰਤਾ ਸਭ ਜਗ ਫਿਰੇ, ਰਾਮ ਨ ਪਾਇਆ ਜਾਏ, ਰਾਮ ਰਾਮ ਕਰਤਾ ਸਭ ਜਗ ਫਿਰੇ, ਰਾਮ ਨ ਪਾਇਆ ਜਾਏ। ਅਗਮ ਅਗੋਚਰ ਅਤ ਵਡਾ, ਅਤੁਲ ਨ ਤੁਲਿਆ ਸਭ ਜਗ ਫਿਰੇ, ਰਾਮ ਨ ਪਾਇਆ ਜਾਏ, ਰਾਮ ਨ ਪਾਇਆ ਜਾਏ, ਰਾਮ ਨ ਪਾਇਆ ਜਾਏ, ਰਾਮ ਨ ਪਾਇਆ ਜਗ ਫਿਰੇ, ਰਾਮ ਨ ਪਾਇਆ ਜਾਏ। ਕਰਮ ਧਰਮ ਜੁਗਤ ਬਹੁ ਕਰਤਾ, ਕਰਨੇ ਹਾਰ ਨ ਜਾਣੇ,
ਕਰਮ ਧਰਮ ਕਰੋ, ਪਰ ਅਸਲੀ ਕਰਮ ਧਰਮ ਉਹ ਹੈ ਜਦ ਉਸ ਪਰਮਾਤਮਾ ਨੂੰ ਹਿਰਦੇ ਵਿੱਚ ਵਸਾਈਏ ਜਿਹਦੇ ਨਾਂ ਤੇ ਕਰਮ ਧਰਮ ਕਰਦੇ ਹਾਂ। ਅੱਜ ਸੰਸਾਰ ਦੇ ਵਿੱਚ ਲੋਕਾਂ ਕੋਲ ਬਹੁਤ ਕੁਛ ਹੈ ਪਰ ਮਨ ਵਿੱਚ ਪਿਆਰ ਹੈ। ਧਾਰਮਿਕ ਸਥਾਨਾਂ ਤੇ ਵੀ ਚਲੇ ਜਾਈਏ ਤੇ ਬਹੁਤੇ ਧਾਰਮਿਕ ਸਥਾਨਾਂ ਤੇ ਵੀ ਸੌਦੇਬਾਜ਼ੀ ਹੈ, ਪਰ ਸਾਧ ਸੌਦੇਬਾਜ਼ੀਆਂ ਨਾਲ ਰੱਬ ਨਹੀਂ ਮਿਲਿਆ ਕਰਦਾ, ਉਹ ਤੇ ਮਿਲਦਾ ਹੈ ਪਿਆਰ। ਇੱਕ ਗੱਲ ਯਾਦ ਆਈ, ਬਾਬਾ ਆਨੰਦ ਸਿੰਘ ਜੀ ਨਾਨਕ ਸਰ ਵਾਲੇ ਮਹਾਂਪੁਰਸ਼ ਜਿਸ ਵੇਲੇ ਦਿੱਲੀ ਗਏ ਤੇ ਬਿਰਲਾ ਸੇਠ ਉਹਨਾਂ ਕੋਲ ਆਇਆ ਹੱਥ ਵਿੱਚ ਬੇਰ ਲੈ ਕੇ ਤੇ ਕਹਿਣ ਲੱਗਾ, ਬਾਬਾ ਜੀ ਸ਼ਿਵਰੀ ਦੇ ਬੇਰ ਸਵੀਕਾਰ ਕਰੋ। ਤੇ ਬਾਬਾ ਆਨੰਦ ਸਿੰਘ ਜੀ ਹੱਸ ਕੇ ਕਹਿਣ ਲੱਗੇ, ਬਿਰਲਾ ਸੇਠ ਸ਼ਿਵਰੀ ਦੇ ਬੇਰ ਤੇ ਲੈ ਕੇ ਆਇਆ ਪਰ ਸ਼ਿਵਰੀ ਵਰਗਾ ਪਿਆਰ ਕਿੱਥੋਂ ਲੈ ਕੇ ਆਵੇਂਗਾ, ਸ਼ਿਵਰੀ ਕੋਲ ਤੇ ਬੇਰਾਂ ਤੋਂ ਸਿਵਾ ਹੋਰ ਕੁਝ ਨਹੀਂ ਸੀ। ਨਾਲੇ ਤੈਨੂੰ ਪਤਾ ਸ਼ਿਵਰੀ ਬਾਰੇ, ਜਦ ਉਸ ਨੂੰ ਪਤਾ ਲੱਗਾ ਇਸ ਰਸਤੇ ਤੋਂ ਮੇਰੇ ਰਾਮ ਨੇ ਆਉਣਾ ਹੈ ਤੇ ਦੂਰ ਦੂਰ ਤੱਕ ਝਾੜੂ ਫੇਰਦੀ ਸੀ, ਫਿਰ ਕਹਿਣ ਲੱਗੀ ਮੇਰੇ ਰਾਮ ਨੇ ਆਣਾ ਬੇਟਾ ਕੀ ਦਿਆ। ਸਾਧ ਸੰਗਤ ਗੱਲ ਪਿਆਰ ਦੀ ਕਰ ਰਹੀ, ਧੰਨ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦਾ ਫੁਰਮਾਨ ਹੈ ਕਿ ਕਹਿੰਦੇ ਹਨ, ਸੱਚ ਕਹੋ ਸੁਣ ਲਿਓ ਸਵੇ ਜਿਨ ਪ੍ਰੇਮ ਕੀਓ ਤਿਨ ਹੀ ਪ੍ਰਭ ਪਾਇਓ। ਇਹ ਤੇ ਪਿਆਰ ਦੇ ਸੌਦੇ ਹਨ ਤੇ ਪਿਆਰ ਦੀ ਸਿੱਖਿਆ ਜਿੱਥੋਂ ਵੀ ਮਿਲੇ ਉੱਥੋਂ ਲੈ ਲਓ ਤੇ ਜੁੜੋ ਆਪਣੇ ਗੁਰੂ ਨਾਲ, ਕਰੋ ਉਸ ਨਾਲ ਸੱਚਾ ਪਿਆਰ, ਦਿਖਾਵਾ ਨਹੀਂ। ਸ਼ਿਵਰੀ ਦੂਰ ਦੂਰ ਤੱਕ ਝਾੜੂ ਫੇਰਦੀ ਸੀ ਨੀਵੀਂ ਜਾਤ ਦੀ, ਫਿਰ ਕਹਿਣ ਲੱਗੀ ਰਾਮ ਨੇ ਆਣਾ ਬੇਟਾ ਕੀ ਦਿਆ, ਬੇਰ ਤੋੜਨ ਲੱਗ ਪਈ ਪਰ ਸੋਚਦੀ ਹੈ ਹਰ ਬੇਰ ਮਿੱਠਾ ਨਹੀਂ ਹੁੰਦਾ, ਇੱਕ ਬੇਰ ਤੋੜਿਆ ਥੋੜਾ ਜਿਹਾ ਖਾਧਾ ਜਿਹੜਾ ਮਿੱਠਾ ਲੱਗਾ ਟੋਕਰੀ ਵਿੱਚ ਪਾ ਲਿਆ, ਜਿਹੜਾ ਬੇਰ ਖੱਟਾ ਨਿਕਲਿਆ ਉਹ ਸੁੱਟ ਦਿੱਤਾ। ਉਹ ਬੌਰੀ ਇਹ ਨਹੀਂ ਜਾਣਦੀ ਕਿ ਮੈਂ ਬੇਰ ਝੂਠੇ ਕਰ ਰਹੀ, ਉਹ ਤੇ ਇਹ ਸੋਚਦੀ ਹੈ ਕਿਧਰੇ ਮੇਰੇ ਰਾਮ ਨੂੰ ਕੋਈ ਬੇਰ ਖੱਟਾ ਨਾ ਚਲਾ ਜਾਵੇ। ਸ੍ਰੀ ਰਾਮ ਚੰਦਰ ਆਏ, ਸ਼ਿਵਰੀ ਨੇ ਉਹ ਬੇਰਾਂ ਦੀ ਟੋਕਰੀ ਸਾਹਮਣੇ ਰੱਖੀ ਤੇ ਸ੍ਰੀ ਰਾਮ ਚੰਦਰ ਜੀ ਨੇ ਉਸ ਟੋਕਰੀ ਵਿੱਚ ਇੱਕ ਬੇਰ ਚੁੱਕ ਕੇ ਜਦ ਆਪਣੇ ਮੂੰਹ ਵਿੱਚ ਪਾਇਆ ਤੇ ਸ਼ਿਵਰੀ ਦੀਆਂ ਅੱਖਾਂ ਵਿੱਚੋਂ ਅੱਥਰੂ ਵਗਣ ਲੱਗ ਪਏ, ਲੋਹ ਕੰਡੇ ਖੜੇ ਹੋ ਗਏ, ਮੇਰੇ ਰਾਮ ਨੇ ਮੇਰੀ ਬੇਟਾ ਪ੍ਰਵਾਨ ਕੀਤੀ ਹੈ। ਉਹ ਜਿਉਂ ਜਿਉਂ ਬੇਰ ਖਾਂਦੇ ਗਏ ਸ਼ਿਵਰੀ ਨਿਹਾਲ ਹੁੰਦੀ ਗਈ, ਪਰ ਉਹ ਬੇਰ ਜਦ ਲਛਮਣ ਨੂੰ ਦਿੱਤੇ ਜਿਹੜਾ ਸ੍ਰੀ ਰਾਮ ਚੰਦਰ ਦਾ ਛੋਟਾ ਭਰਾ ਸੀ, ਲਛਮਣ ਨੇ ਬੇਰ ਸੁੱਟ ਦਿੱਤੇ। ਕਹਿਣ ਲੱਗਾ, ਪ੍ਰਾਤਾ ਜੀ ਇਹ ਬੇਰ ਨਾ ਖਾਓ, ਇਹ ਤੇ ਜੂਠੇ ਲੱਗਦੇ ਨੇ, ਇੰਜ ਲੱਗਦਾ ਜਿਵੇਂ ਸ਼ਿਵਰੀ ਨੇ ਪਹਿਲਾਂ ਆਪ ਖਾਧੇ ਹਨ। ਤੇ ਸ੍ਰੀ ਰਾਮ ਚੰਦਰ ਕਹਿਣ ਲੱਗੇ, ਲਛਮਣ ਤੈਨੂੰ ਬੇਰ ਨਜ਼ਰ ਆਉਂਦੇ ਹੋਣਗੇ, ਮੈਨੂੰ ਤੇ ਸ਼ਿਵਰੀ ਦਾ ਪਿਆਰ ਨਜ਼ਰ ਆ ਰਿਹਾ, ਮੈਂ ਤੇ ਪਿਆਰ ਦਾ ਭੁੱਖਾ। ਸਾਸਾਂ ਇੱਥੋਂ ਪਤਾ ਲੱਗਦਾ ਹੈ ਕਿ ਉਹ ਭਗਵਾਨ ਕਿਸ ਨੂੰ ਮਿਲਦਾ, ਉਸ ਨੂੰ ਮਿਲਦਾ ਜਿਹਦੇ ਮਨ ਵਿੱਚ ਪਿਆਰ ਹੈ, ਸ਼ਰਧਾ ਹੈ। ਭਾਈ ਲਾਲੋ ਗਰੀਬ ਕਿਰਤੀ ਸਿੱਖ ਸੀ ਤੇ ਧੰਨ ਗੁਰੂ ਨਾਨਕ ਸਾਹਿਬ ਭਾਈ ਲਾਲੋ ਦੇ ਘਰ ਆਪ ਗਏ, ਆਪ ਜਾ ਕੇ ਬੂਹਾ ਖੜਕਾਇਆ ਤੇ ਕਿਹਾ ਸੀ, ਭਾਈ ਲਾਲੋ ਬੂਹਾ ਖੋਲ ਮੈਂ ਆਇਆ। ਮਲਕ ਭਾਗੋ ਜਿਹੜਾ ਹੰਕਾਰੀ ਸੀ ਉਹਦੇ ਬੁਲਾਉਣ ਤੇ ਵੀ ਸਤਿਗੁਰਾਂ ਨੇ ਇਨਕਾਰ ਕਰ ਦਿੱਤਾ ਕਿ ਇਹ ਹੰਕਾਰੀ ਹੈ, ਇਹਦੇ ਕੋਲ ਮੈਂ ਨਹੀਂ ਜਾਣਾ। ਪਰ ਭਾਈ ਲਾਲੋ ਦਾ ਬੂਹਾ ਆਪ ਖੜਕਾਇਆ ਕਿਉਂਕਿ ਉੱਥੇ ਸੱਚ ਸੀ, ਨਿਮਰਤਾ ਸੀ,
प्यार से। आओ भाई आपा भी जे जपना है ते मन करके जपिए, श्रद्धा प्यार नाल जपिए और सब वास्ते मन विच दया रखिए, दिखावे नाल पखंड नाल दुनिया ते खुश हो सकती है, पर ओ वाहिगुरु ओ परमात्मा नहीं। राम राम करता सब जग फिरे, राम न पाया जाए। राम राम करता सब जग फिरे, राम न पाया जाए। राम न पाया जाए, राम न पाया जाए, राम न पाया जाए, राम न पाया जाए। राम राम करता सब जग फिरे,